सत्कारयोग साथियों, वाहिगुरु जी का खालसा, श्री वाहिगुरु जी की फतेह। दोस्तों, सारे दुनिया दे विच वसदे लोकां नूं पता है कि भारत दे विच, खासकर साडे पंजाब दे विच, 6 जून 1984 नूं एक घटना वापरी सी। दरबार साहब श्री हरिमंदर साहिब ते नाल साढ़े छेवें पातशाह सतगुरु हरगोबिंद साहब जी की स्थापित की हुई जो तख्त गुरद्वारा साहब श्री अकाल तख्त साहब है, उहदे ते मिलटरी अटैक होया सी। उत्थे बहुत सारियां जानां भी गईयां सी ते नुकसान भी बहुत होया सी। जिहड़े अजकल दे नवें बच्चे आ, जिहड़े उस समें तो बाद जन्मे आ जां 2000 तो बाद जन्मे आ, 90 तो बाद भी जन्मे आ, उहनां नूं उह हालातां दा, उहनां घटनां दा उहनां एहसास नहीं हैगा जिन्ना कि असी उस वक्त माहौल हटाया भी देखिया भी सड़कां ते जांदे हुंदे सी किस तरह का माहौल सी। दोस्तों, आपां इत्थे एक तरफा गल तां नहीं करदे, आपां खुली विचार करदे हां कि एक आम नागरिकां नूं, किसी भी देश के नागरिक होण, उन्हां नूं अंदोलन क्यों चलाउणे पैंदे आ अपने मंगां दे विच, एक विद्रोह क्यों करना पैंदा। वो उदों करना पैंदा जदों सरकारां, लोकतंत्र दीआं सरकारां, लोकां दी गल नूं ना सुणन। पहली गल तां साडे देश की जो सत्ता 70 साल कांग्रेस पार्टी ने राज किया, असी खुद साडा पिंड 70% कांग्रेस नूं वोटां पाउंदा हुंदा सी। पहलां तां असी जिदा जिदा साडे परिवार दे विच, पिंड दे विच गल हुंदी सी, असी इसे खलैर तों एक होर नज़रिए ना देखते सी, पर जदों अखबारां पढ़न लग गए, कॉलेजां विच पढ़े, तो साडा नज़रिया बदलता गया कि हकी मंगा मंगण वाले जो नौजवान इस लहर नाल जुड़े सी, उन्हां दीआं भी कुछ मंगा सी, पर मंगण दा ढंग बहुत एक बागी होके मंगिया। उधरों पुलिस का जो कानून से वो भी बहुत सख्त सी, पर इसी नि एक निरपक्ष तौर पर देखते होंगे सी कि जे पुलिस विच कोई नुकसान हुंदा सी, वो भी साडा सिख नौजवान, पंजाबी नौजवान, दूजे पासे जे कोई बागी सिख शहीद हुंदा सी जां उते तशद्दद हुंदा सी, वो भी साडा सिखां दा ही एक नौजवान। ये लहर आपस में ही एक दूजे नाल साडा जो युद्ध चलता रहा, इसी तां थोड़े जे पढ़ते सी जाने घट उमर दे सीगे, उस वक्त साडी पढ़ाई का नुकसान बहुत होया। क्यों तीजे दिन बंद, पंजाब बंद, कदे हड़ताल, रात नूं घरों बाहर नहीं निकलना, डर हुंदा सी, कितें डर दोनों पासे तो हुंदा सीगा वी पता नहीं कोई सिंघां दे भेख दे विच आ के कोई गैर कानूनी अंसर सिंघां नूं बदनाम करन दा मारा कोई नुकसान ना कर देवे। दूजे पासे पुलिस दा भी डर हुंदा सी कि शक्की आधार ते पुलिस ना चक लवे। बड़ा ये मन ते हंडाया, पढ़ाई दा नुकसान भी होया साडा।
ਪਰ ਜਿੰਨਾ ਨੁਕਸਾਨ ਸਾਡੇ ਪੰਜਾਬ ਦਾ ਹੋਇਆ ਉਹਦੇ ਵਿੱਚ ਥੋੜ੍ਹਾ ਬਹੁਤ ਸਾਨੂੰ ਵੀ ਸਹਿਣਾ ਪਿਆ, ਕਿਉਂਕਿ ਅਸੀਂ ਵੀ ਪੰਜਾਬ ਦੇ ਇੱਕ ਨਾਗਰਿਕ ਹਾਂ। ਬਹੁਤ ਵੱਡਾ ਨੁਕਸਾਨ ਪੰਜਾਬ ਨੇ ਝੱਲਿਆ, ਪਰ ਫਾਇਦਾ ਕਿਹਨੂੰ ਹੋਇਆ ਦੋਸਤੋ? ਫਾਇਦਾ ਫਿਰ ਸਿਆਸਤ ਲੈ ਗਈ, ਸਾਡੀਆਂ ਜੋ ਕੁਰਬਾਨੀਆਂ ਸਾਡੇ ਸੰਘਰਸ਼ ਸਾਰੇ ਪਤਾ ਨਹੀਂ ਕਿੱਥੇ ਲੁੱਕ ਕੇ ਬਹਿ ਗਏ। ਸਾਡੇ ਦੇ ਉੱਤੇ ਜੋ ਅਸੀਂ ਕਹਿੰਦੇ ਸੀ ਸਾਡੇ ਉੱਤੇ ਸੱਤਾ ਰਾਜ ਕਰਦੀ ਆ, ਉਹ ਉਦੋਂ ਵੀ ਜ਼ਿਆਦਾ ਮਜ਼ਬੂਤ ਹੋ ਕੇ ਸਾਡੇ ਸਿਰ 'ਤੇ ਬੈਠ ਗਈ। ਅੱਜ ਸਾਡੇ ਨੂੰ ਬੱਚਿਆਂ ਨੂੰ ਨਿੱਕੇ ਨਿੱਕੇ ਗੱਲ ਦੇ ਵਿੱਚ ਸੰਘਰਸ਼ ਕਰਨਾ ਪੈ ਰਿਹਾ ਕਿ ਸਾਨੂੰ ਜੋ ਸਾਡੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਆ, ਸਾਡੀਆਂ ਸਿਹਤ ਸਹੂਲਤਾਂ, ਸਾਡੀਆਂ ਸਿੱਖਿਆ ਸਹੂਲਤਾਂ ਅਤੇ ਸਾਡੇ ਜੋ ਬੁਢੇਪਾ ਪ੍ਰਬੰਧਨ, ਇਹਦੇ ਵਿੱਚ ਸਾਨੂੰ ਕੀ ਮਿਲਦਾ? ਅੱਜ ਤੱਕ ਕੋਈ ਐਸਾ ਮਿਲਿਆ ਹੀ ਨਹੀਂ। ਅਤੇ ਜੇ ਸਾਡੀ ਲੁੱਟ ਖਸੁੱਟ ਕਿਹੜੇ ਤਰੀਕੇ ਨਾਲ ਹੁੰਦੀ ਆ, ਹਰ ਜਗ੍ਹਾ ਦੇ ਵਿੱਚ ਸਾਡੇ ਕੁਦਰਤੀ ਖਜ਼ਾਨੇ ਲੁੱਟੇ ਜਾ ਰਹੇ ਆ। ਸਾਨੂੰ ਸੜਕਾਂ ਦੇ ਉੱਤੇ ਸਾਡੀ ਚੁੰਗੀ ਮਾਫ਼ ਹੋ ਗਈ, ਅਸੀਂ ਬੜੇ ਖੁਸ਼ ਹੋਏ ਵੀ ਚੁੰਗੀ ਮਾਫ਼ ਹੋ ਗਈ। ਚੁੰਗੀ ਲੱਗਦੀ ਹੁੰਦੀ ਸੀ ਤਾਂ ਸਿਰਫ ਉਹ ਉਹਨਾਂ ਨੂੰ ਲੱਗਦੀ ਹੁੰਦੀ ਸੀ ਜਿਹੜਾ ਕੋਈ ਲੁਧਿਆਣੇ ਮੰਡੀ ਦੇ ਵਿੱਚ ਆਪਣੇ ਘਰੋਂ ਸਮਾਨ ਵੇਚਣ ਜਾਂਦਾ, ਜਿਵੇਂ ਕੋਈ ਸਬਜ਼ੀ ਵੇਚਣ ਗਿਆ ਜਾਂ ਕੋਈ ਹੋਰ ਆਪਣੇ ਸਮਾਨ ਵੇਚਣ ਗਿਆ, ਭਾਰ ਵਾਲੀ ਚੀਜ਼ ਨੂੰ ਚੁੰਗੀ ਲੱਗਦੀ ਹੁੰਦੀ ਸੀ ਥੋੜ੍ਹੀ ਜਿਹੀ 10-15 ਰੁਪਏ। ਸਰਕਾਰਾਂ ਨੇ ਚੁੰਗੀਆਂ ਮਾਫ਼ ਕਰਕੇ, ਕਿਉਂਕਿ ਉਹ ਜਿਹੜੀ ਚੁੰਗੀ ਦੀ ਆਮਦਨ ਹੁੰਦੀ ਸੀ ਉਹ ਸ਼ਹਿਰਾਂ ਦੇ ਵਿਕਾਸ 'ਤੇ ਲੱਗਦੀ ਸੀ, ਉਹ ਕਾਰਪੋਰੇਸ਼ਨ ਦੀ ਜਾਂ ਕਮੇਟੀਆਂ ਦੀ ਆਮਦਨ ਹੁੰਦੀ ਸੀ। ਪਰ ਸਰਕਾਰਾਂ ਨੇ ਕਮੇਟੀਆਂ ਅਤੇ ਕਾਰਪੋਰੇਸ਼ਨਾਂ ਦੀ ਆਮਦਨ ਨੂੰ ਖਤਮ ਕਰਕੇ ਸੜਕਾਂ ਦੇ ਉੱਤੇ ਥਾਂ ਥਾਂ ਟੋਲ ਟੈਕਸ ਲਾ ਤੇ। ਉਹ ਟੋਲ ਟੈਕਸ ਜਦਕਿ ਰੋਡ ਆਪਾਂ ਗੱਡੀ ਲੈਂਦੇ ਹਾਂ ਤਾਂ ਰੋਡ ਟੈਕਸ ਵੀ ਹੁੰਦਾ, ਅਤੇ ਜਿਹੜੀਆਂ ਕਿਰਾਏ 'ਤੇ ਗੱਡੀਆਂ ਚੱਲਦੀਆਂ ਉਹ ਤਾਂ ਬੜੇ ਟੈਕਸ ਜਮ੍ਹਾਂ ਕਰਾਉਂਦੇ ਆ। ਉਹ ਟੈਕਸਾਂ ਦੇ ਬਾਵਜੂਦ ਵੀ ਜਿਹੜੀਆਂ ਸੜਕਾਂ ਬਣਦੀਆਂ ਇਹ ਆਪਾਂ ਰੋਜ਼ ਦਾ ਰੋਜ਼ ਲੰਘਣ ਦਾ ਕਿਰਾਇਆ ਦਿੰਦੇ ਹਾਂ। ਜਿੱਥੇ ਵੀ ਜਾਣਾ ਹਰ ਜਗ੍ਹਾ 'ਤੇ ਟੋਲ ਟੈਕਸ ਦੀ ਪਰਚੀ, ਤੇਲ ਦੇ ਉੱਤੇ ਜਿੰਨੇ ਟੈਕਸ ਲੈਂਦੇ ਹਾਂ ਉਹਦੇ ਵਿੱਚ ਵੀ ਟੈਕਸ, ਫਿਰ ਗੱਡੀ ਲੰਘਾਉਣ ਦਾ ਟੈਕਸ, ਹਰ ਜਗ੍ਹਾ 'ਤੇ ਟੈਕਸ ਹੀ ਟੈਕਸ। ਜੇ ਕਿਤੇ ਕੋਰੋਨਾ ਵਾਇਰਸ ਜਿੱਦਾਂ ਹੁਣ ਆ ਗਿਆ, ਇਹਦੇ ਵਿੱਚ ਮਾਸਕ ਪਹਿਨਣਾ ਬਹੁਤ ਜ਼ਰੂਰੀ ਆ ਆਪਣੀ ਸਿਹਤ ਲਈ, ਬਚਾਅ ਲਈ ਸਰਕਾਰ ਨੇ ਕੀਤਾ, ਉਹ ਵੀ ਪਬਲਿਕ ਭੀੜ ਦੇ ਵਿੱਚ ਆ, ਕੋਈ ਇਕੱਲਾ ਬੈਠਾ ਹੋਵੇ ਮਾਸਕ ਪਹਿਨਣ ਦੀ ਲੋੜ ਵੀ ਹੈ ਨਹੀਂ, ਅਤੇ ਡਾਕਟਰਾਂ 'ਚ ਇਹੀ ਗਿਆ ਹਾਂ। ਪਰ ਫਿਰ ਵੀ ਸਰਕਾਰ ਨੇ ਉਹਦੇ 'ਤੇ ਵੀ ਜੁਰਮਾਨਾ ਵਸੂਲਣਾ ਸ਼ੁਰੂ ਕਰ ਦਿੱਤਾ। ਜਦੋਂ ਹੁਣ ਤੁਹਾਡੇ ਅਸੀਂ ਜਾਂਦੇ ਹਾਂ ਕਿਤੇ ਮਾਸਕ ਨਾ ਪਹਿਨਿਆ ਹੋਵੇ ਉੱਥੇ 500 ਰੁਪਏ ਜੁਰਮਾਨਾ। ਇਹ ਨਹੀਂ ਕਿ 10 ਰੁਪਏ ਦਾ 20 ਰੁਪਏ ਦਾ ਉਹਨੂੰ ਬੰਦੇ ਨੂੰ ਜਾਂਦਾ, ਕਿ ਤੁਹਾਡੇ ਕੋਲ ਮਾਸਕ ਨਹੀਂ ਹੈਗਾ ਉਹਨੂੰ ਮਾਸਕ ਦੇ ਦਿਓ। ਸਰਕਾਰ ਦਾ ਕੰਮ ਆ ਸੜਕਾਂ ਦੇ ਉੱਤੇ ਡੱਬੇ ਮਾਸਕਾਂ ਦੇ ਰੱਖਣ, ਜਿੱਥੇ ਨਾਕੇ ਦੇ ਉੱਤੇ ਬੰਦੇ ਕੋਲ ਨਹੀਂ ਹੈਗਾ ਉਹਨੂੰ ਪਹਿਲਾਂ ਮਾਸਕ ਪਹਿਨਣ ਅਤੇ ਫਿਰ ਉਹਨੂੰ ਲੰਘਣ ਦੇਣ। ਦੇਣਾ ਕੁਛ ਨਹੀਂ, ਲੈਣਾ ਹੀ ਹੈ, ਵਸੂਲਣਾ ਹੀ ਹੈ ਲੋਕਾਂ ਦੇ ਕੋਲੋਂ। ਸੋ ਐਸੀ ਸੋਚ ਦੇ ਵਿੱਚ ਬੱਚੇ ਜਦੋਂ ਬਾਗੀ ਹੱਕ ਨਹੀਂ ਮਿਲਦੇ ਫਿਰ ਬਾਗੀ ਸੋਚ ਅਪਣਾ ਲੈਂਦੇ ਆ। ਇਸੇ ਤਰ੍ਹਾਂ ਬਾਗੀ ਇਹ ਸੋਚ ਨੂੰ ਅਪਣਾਉਣ ਦੇ ਲਈ ਸਾਡਾ ਸੰਵਿਧਾਨ ਸਾਨੂੰ ਆਗਿਆ ਨਹੀਂ ਦਿੰਦਾ। ਜੇ ਸਰਕਾਰ ਦੀ ਮਰਿਆਦਾ ਤਾਂ ਸੰਵਿਧਾਨ ਦੀ ਵੀ ਸਾਡੀ ਮਰਿਆਦਾ। ਸੰਵਿਧਾਨ ਤਾਂ ਸਾਨੂੰ ਪੜ੍ਹਾਇਆ ਹੀ ਨਹੀਂ ਜਾਂਦਾ, ਜੇ ਸਾਨੂੰ ਸੰਵਿਧਾਨ ਪੜ੍ਹਾਇਆ ਜਾਂਦਾ ਹੋਵੇ ਤਾਂ ਅਸੀਂ ਵੱਡੇ ਵੱਡੇ ਦੇਸ਼ਾਂ ਵਾਂਗ ਆਪਣੀ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਚੱਲੀਏ। ਸਾਡੀਆਂ ਮੰਗਾਂ ਸਰਕਾਰ ਨੂੰ ਪੂਰੀਆਂ ਕਰਨੀਆਂ ਹੀ ਪੈਣ। ਸਾਡੇ ਸਕੂਲਾਂ ਦੇ ਵਿੱਚ, ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਜੇ BA ਤੱਕ ਤਾਂ ਕੋਈ ਸੰਵਿਧਾਨ ਪੜ੍ਹਦਾ ਹੀ ਨਹੀਂ, ਜਦੋਂ LLB ਕਰਨੀ ਹੁੰਦੀ ਹੈ ਫਿਰ ਸਾਨੂੰ ਸੰਵਿਧਾਨ ਚੇਤੇ ਆਉਂਦਾ। ਬਾਕੀ ਘਰਾਂ ਦੇ ਵਿੱਚ ਅਸੀਂ ਬੈਠ ਕੇ, ਹੁਣ ਥੋੜ੍ਹੀ ਜਿਹੀ ਲਹਿਰ ਚੱਲੀ ਆ, ਅੰਬੇਡਕਰਵਾਦੀ ਲੋਕ ਜਾਗੇ ਆ, ਉਹ ਤਾਂ ਲੋਕ ਸੰਵਿਧਾਨ ਵੱਲ ਨੂੰ ਹੋਏ, ਲੇਕਿਨ ਪਹਿਲਾਂ ਬੱਚੇ ਜੋ ਸਾਡੇ ਨੌਜਵਾਨ ਸਿੰਘ ਮਰੇ ਆ ਉਹ ਇਸੇ ਤਰੀਕੇ ਨਾਲ ਵਿਚਾਰੇ ਜਜ਼ਬਾਤੀ ਹੋ ਕੇ ਉਹਨਾਂ ਨੇ ਹਥਿਆਰ ਚੱਕ ਲਏ, ਲੇਕਿਨ ਸ਼ਹੀਦ ਹੋ ਗਏ। ਇੱਕ ਪੰਥ ਦੀ ਕਰਕੇ, ਇੱਕ ਸਿੱਖ ਦੀ ਕਰਕੇ, ਆਪਣੀ ਧਰਤੀ ਦੀ ਕਰਕੇ, ਕੋਈ ਮੰਗਾਂ ਦੀ ਕਰਕੇ ਸ਼ਹੀਦ ਹੋਏ, ਲੇਕਿਨ ਉਹ ਮੰਗਾਂ ਕੀ ਪੂਰੀਆਂ ਹੋਈਆਂ? ਮੈਂ ਤਾਂ ਸਮਝਦਾ ਨਹੀਂ ਉਹ ਕਿ ਉਹਨਾਂ ਦੀ ਕੋਈ ਮੰਗ ਪੂਰੀ ਹੋਈ ਹੋਵੇ। ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ, ਜਦੋਂ ਅਸੀਂ ਦੇਖਦੇ ਹਾਂ ਸਾਡੇ ਨੌਜਵਾਨ ਰਿਪੋਰਟਰ ਨੇ ਹਰਪ੍ਰੀਤ ਜੀ ਮੱਖੂ ਜੀ, ਮੱਖੂ ਸਾਹਿਬ ਦਾ ਜਿਹੜਾ ਅਕਾਲ ਚੈਨਲ ਆ ਨਾ, ਉਹ ਤਾਂ ਮੈਂ ਸੁਣਦਾ ਹੁੰਦਾ ਹਮੇਸ਼ਾ ਹੀ, ਉਹ ਕਿਸੇ ਨਾ ਕਿਸੇ ਸਿੰਘ ਪਰਿਵਾਰ ਦੇ ਮੈਂਬਰਾਂ ਦੇ ਨਾਲ ਇੰਟਰਵਿਊ ਕਰਕੇ ਸਾਨੂੰ ਉਹਨਾਂ ਨਾਲ ਜਾਣਕਾਰੀ ਦਿੰਦੇ ਆ। ਉਹ ਦਿਲ ਦਹਿਲ ਜਾਂਦਾ ਵੀ ਉਹਨਾਂ ਦੇ ਅੱਜ ਦੇ ਵੀ ਹਾਲਾਤ ਵਿਚਾਰਿਆਂ ਦੇ ਕਿਹੋ ਜਿਹੇ ਹਨ।
ਅਤੇ ਕਿੱਦਾਂ ਨਾ ਉਹਨਾਂ ਦਾ ਪਰਿਵਾਰ ਨੇ ਦੁੱਖ ਸਹਿਆ ਅਤੇ ਅੱਜ ਵੀ ਉਹ ਜਿਉਣ ਲਈ ਸੰਘਰਸ਼ ਕਰਦੇ ਆ। ਕੋਈ ਵੱਖਰੀ ਸਹੂਲਤ, ਕੋਈ ਵੱਖਰੀ ਕੋਈ ਮਦਦ ਸਾਡੇ ਵੱਲੋਂ ਜਾਂ ਪੰਥ ਵੱਲੋਂ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਦਿੱਤੀ ਗਈ। ਸੋ ਇਸ ਤਰ੍ਹਾਂ ਦਾ ਇੱਕ ਹਥਿਆਰ ਬੰਦ ਜੋ ਸੰਘਰਸ਼ ਸੀ, ਇਹ ਸਾਡੇ ਸਰਕਾਰਾਂ ਦੇ ਸੀਗਾ, ਸਰਕਾਰਾਂ ਦੇ ਉਲਟ, ਪਰ ਬਣ ਉਹ ਸੰਵਿਧਾਨ ਦੇ ਉਲਟ ਗਿਆ। ਅਤੇ ਜਦੋਂ ਸੰਵਿਧਾਨ ਦੇ ਉਲਟ ਹੋ ਜਾਂਦਾ, ਫਿਰ ਸਾਡੇ 'ਤੇ ਸੰਵਿਧਾਨ ਫਿਰ ਲਾਗੂ ਕਰਕੇ ਇਹ ਸਾਡੇ 'ਤੇ ਸਿਆਸਤ ਆ ਜਿਹੜੀ, ਉਹ ਫਿਰ ਸੰਵਿਧਾਨ ਸਾਡੇ 'ਤੇ ਲਾਗੂ ਕਰ ਦਿੰਦੀ ਆ, ਫਿਰ ਸਾਡੇ 'ਤੇ ਅਤੇ ਜਿਹੜੀ ਜੋ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਹੋਣੀ ਤਾਂ ਇਹ ਹੀ ਆ। ਸੋ ਦੋਸਤੋ, ਜਿਹੜੇ ਆਪਣੇ ਅੱਜ ਕੱਲ੍ਹ ਦੇ ਬੱਚੇ ਆ ਨਾ, ਉਹ ਕਿਸੇ ਫੇਸਬੁੱਕ 'ਤੇ ਪੜ੍ਹਦੇ ਆ ਕਿ ਉਹ ਕਦੇ ਕਿਸੇ ਬੰਦੇ ਦੇ ਮਗਰ ਲੱਗ ਕੇ ਛੋਟੀ ਜਿਹੀ ਨੌਲੇਜ ਦੇ ਨਾਲ ਉਹ ਜਿੱਦਾਂ ਭਾਰਤ ਤੋਂ ਵੱਖ ਹੋਣ ਦੇ ਨਾਅਰੇ ਲਾਉਣ ਲੱਗ ਜਾਂਦੇ ਆ। ਦੋਸਤੋ, ਇਹ ਬਹੁਤ ਕਿਸੇ ਵੀ ਦੇਸ਼ ਦਾ ਬੰਦਾ ਜਦੋਂ ਬਾਗੀ ਹੋ ਕੇ ਦੇਸ਼ ਦੇ ਆਪਣੇ ਹੀ ਦੇਸ਼ ਦੇ ਉਲਟ ਕੋਈ ਨਾਅਰਾ ਲਾਵੇਗਾ, ਉਹ ਤਾਂ ਕਾਨੂੰਨੀ ਕਾਰਵਾਈ ਤਾਂ ਹੋਵੇਗੀ। ਸੋ ਆਪਾਂ ਸਾਰੇ ਭਾਰਤ ਨੂੰ ਲੈ ਕੇ ਆਪਾਂ ਸੰਵਿਧਾਨ ਦੇ ਵਾਰਸ ਬਣਨਾ, ਸੰਵਿਧਾਨ ਦੇ ਬਾਗੀ ਨਹੀਂ ਬਣਨਾ। ਆਪਾਂ ਸੰਵਿਧਾਨ ਦੇ ਉੱਤੇ ਜਿਹੜੇ ਵੋਟਾਂ ਪਾਉਣ ਲੱਗੇ ਭੁੱਲ ਜਾਂਦੇ ਹਨ, ਉਹ ਵੋਟਾਂ ਦੀ ਤਾਕਤ ਨਾਲ ਅਸੀਂ ਆਪਣੇ ਸੰਵਿਧਾਨ ਦੇ ਵਿੱਚ ਉਹ ਲੋਕਾਂ ਨੂੰ ਭੇਜੋ ਜਿਹੜੇ ਸੰਵਿਧਾਨ ਦੀ ਅਤੇ ਲੋਕਾਂ ਦੀ ਗੱਲ ਸੁਣਨ ਅਤੇ ਲੋਕਾਂ ਦੀ ਗੱਲ ਅੱਗੇ ਜਾ ਕੇ ਕਰਨ। ਸਾਡੇ ਜੋ ਕੁਦਰਤੀ ਸਾਧਨ ਆ ਨਾ, ਜਿੱਦਾਂ ਹੁਣ ਰੇਤਾ ਬਜਰੀ ਵੀ ਆ ਸ਼ੁਰੂ ਪੰਜਾਬ ਦੇ ਵਿੱਚ, ਫਿਰ ਸਾਡੀਆਂ ਸੜਕਾਂ ਦੇ ਉੱਤੇ ਜੋ ਟੋਲ ਟੈਕਸ ਲੱਗੇ ਹੋਏ ਆ, ਫਿਰ ਹੋਰ ਹਿਮਾਲਿਆ ਪਰਬਤ, ਸਾਡਾ ਪਾਣੀ, ਸਾਡੀ ਧਰਤੀ, ਸਾਡਾ ਲੋਹਾ ਅਤੇ ਸਾਡਾ ਕੋਲਾ, ਸਾਡਾ ਸਾਰਾ ਸਮੁੰਦਰ ਦੀ ਆਮਦਨ, ਬਹੁਤ ਸਾਰੀਆਂ ਆਮਦਨਾਂ ਸਾਡੇ ਜੋ ਅਸੀਂ ਖੇਤੀ ਸੈਕਟਰ ਦੇ ਵਿੱਚ ਵੀ ਕਰਦੇ ਹਾਂ। ਖੇਤੀ ਕਿਸਾਨ ਤਾਂ ਸਿਰਫ ਬੀਜਦਾ ਹੀ ਹੈ, ਫਸਲ ਵੱਢ ਕੇ ਕਿੱਥੇ ਜਾਂਦੀ ਹੈ, ਅੱਗੇ ਕਿੱਥੋਂ ਕਿੱਥੋਂ ਹੋ ਕੇ ਹੋ ਕੇ ਜਾਂਦੀ ਹੈ, ਉਹ ਬਾਹਰਲੇ ਦੇਸ਼ਾਂ 'ਚ ਵੀ ਜਾਂਦੀ ਹੈ, ਅਤੇ ਉਹ ਐਕਸਪੋਰਟ ਦਾ ਜੋ ਮਾਲ ਕਿੱਦਾਂ ਤਿਆਰ ਹੋ ਕੇ ਜਾਂਦਾ, ਉਹ ਕਿਸ ਤਰ੍ਹਾਂ ਉਹਦੇ ਵਿੱਚ ਵੱਡੇ ਵੱਡੇ ਕੰਪਨੀਆਂ, ਹੁਣ ਤੁਸੀਂ ਹੁਣੇ ਹੀ ਦੇਖ ਲਓ, ਸਾਡੇ ਕੋਲ ਪਹਿਲਾਂ 1.5 ਜਿਹੜਾ ਡਾਟਾ ਸੀ ਮੋਬਾਈਲਾਂ ਦਾ, ਉਹ ਸਾਨੂੰ 150 ਰੁਪਏ ਮਹੀਨਾ ਮਿਲਦਾ ਹੁੰਦਾ ਸੀ, ਇੱਕਦਮ ਸਿਰ ਕੰਪਨੀ ਨੇ ਉਹ 250 ਦਾ ਕਰਤਾ, ਸਾਰੀਆਂ ਕੰਪਨੀ ਨੇ ਵਧਾ ਤਾ, ਕਿੰਨਾ ਸਾਨੂੰ ਇੱਕਦਮ ਝੱਲਣਾ ਪਿਆ। ਕੀ ਗੱਲ, ਇੱਕਦਮ ਹੀ ਦੁੱਗਣਾ ਰੇਟ ਬਣਾ ਤਾ, ਜਾਂ 10 ਰੁਪਏ 20 ਰੁਪਏ ਵਾਧੇ ਹੁੰਦੇ ਆ ਜੋ ਕੰਪਨੀਆਂ ਵਧਾਉਂਦੀਆਂ, ਇੱਕਦਮ ਵਧਾਉਂਦੀਆਂ। ਆਹ ਲੋਕਡਾਊਨ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਤੇਲ ਬਹੁਤ ਸਸਤਾ ਹੋਇਆ ਸੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ, ਪਰ ਭਾਰਤ ਦੇ ਵਿੱਚ ਉਹ ਤੇਲ ਨੂੰ ਉਨੇ ਦਾ ਹੀ ਵੇਚਿਆ ਲੋਕਡਾਊਨ ਦੇ ਵਿੱਚ ਵੀ। ਅਤੇ ਸਿਰਫ ਲੋਕਾਂ ਨੂੰ ਮਹਿਸੂਸ ਤਾਂ ਨਹੀਂ ਹੋਇਆ ਕਿ ਲੋਕਾਂ ਦੀਆਂ ਗੱਡੀਆਂ ਘਰਾਂ 'ਚ ਖੜੀਆਂ ਸੀ, ਕੋਈ ਲੋਕ ਬਾਹਰ ਗਏ ਹੀ ਨਹੀਂ, ਇਸੇ ਕਰਕੇ ਤੇਲ ਦਾ ਬਹੁਤਾ ਮਹਿਸੂਸ ਨਹੀਂ ਹੋਇਆ। ਲੇਕਿਨ ਸਰਕਾਰਾਂ ਨੇ ਤੇਲ ਦਾ ਰੇਟ ਨਹੀਂ ਘਟਾਇਆ, ਅਤੇ ਕੰਪਨੀਆਂ ਨੂੰ ਵੱਡੀਆਂ ਨੂੰ ਖੁੱਲ੍ਹ ਦਿੱਤੀ ਹੋਈ ਹੈ। ਪਰ ਦੋਸਤੋ, ਆਪਾਂ ਦੇਸ਼ ਦੇ ਆਪਣੇ ਭਾਰਤ ਦੇ ਆਪਣੇ ਸੰਵਿਧਾਨ ਦੇ ਉਲਟ ਨਹੀਂ ਕਦੇ ਵੀ ਆਪਾਂ ਚੱਲੀਏ, ਆਪਾਂ ਨੂੰ ਇਹਦੇ ਵਾਰਸ ਬਣੀ ਹੈ। ਸਾਰਾ ਭਾਰਤ ਦੇ ਵਿੱਚ ਲੋਕ 15% ਲੋਕ ਨੇ ਜੋ ਬਹੁਤ ਜ਼ਿਆਦਾ ਅਮੀਰ ਨੇ, VIP ਨੇ, ਉਹ ਵੱਡੀਆਂ ਵੱਡੀਆਂ ਕੰਪਨੀਆਂ ਬਣਾ ਕੇ ਦੇਸ਼ ਨੂੰ ਆਪਣੇ ਕਬਜ਼ੇ ਵਿੱਚ ਕੀਤਾ ਹੋਇਆ, ਉਹੀ ਦੇਸ਼ ਨੂੰ ਘੁਮਾਈ ਜਾਂਦੇ ਆ, ਕਦੇ ਜਾਤਾਂ ਦੇ ਨਾਂ 'ਤੇ ਝਗੜੇ, ਕਦੇ ਧਰਮਾਂ ਦੇ ਨਾਂ 'ਤੇ ਝਗੜੇ। ਸੋ ਇਸੇ ਕਰਕੇ ਸਾਡੇ ਗੁਰੂਆਂ ਦੀ ਸਾਹਿਬਾਂ ਦੀ ਸੋਚ ਆ ਕਿ ਅਸੀਂ ਪੂਰੇ ਭਾਰਤ ਨੂੰ, ਜਿੱਥੇ ਤੱਕ ਸਾਡਾ ਹੱਕ ਬਣਦਾ ਕਿ ਅਸੀਂ ਭਾਰਤ ਦੀ ਹੀ ਆਪਣੀ ਗੱਲ ਕਰ ਸਕਦੇ ਹਾਂ, ਸਾਡਾ ਦੇਸ਼ ਅਸੀਂ ਚਾਈਨਾ 'ਤੇ, ਅਸੀਂ ਲੰਕਾ 'ਤੇ, ਅਸੀਂ ਹੋਰ ਕਿਸੇ ਗਵਾਂਢੀ ਦੇਸ਼ 'ਤੇ ਆਪਾਂ ਗੱਲ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦਾ ਆਪਣਾ ਦੇਸ਼ ਹੈ, ਆਪਣੀਆਂ ਉਹਨਾਂ ਦੇ ਨਿਯਮ ਹਨ, ਉਹਨਾਂ ਦੀਆਂ ਆਪਣੀਆਂ ਮੰਗਾਂ ਹਨ, ਉਹਨਾਂ ਦੇ ਆਪਣੇ ਜੀਣ ਦਾ ਢੰਗ ਹੈ। ਸਾਡਾ ਜੋ ਸਾਡੀ ਸਮੱਸਿਆ, ਸਾਡੇ ਭਾਰਤ ਦੀ ਸਾਰੇ ਦੀ ਸਾਂਝੀ ਸਮੱਸਿਆ, ਸਤਿਗੁਰੂ ਨਾਨਕ ਦੇਵ ਜੀ ਨੇ ਬੜੀ ਦੂਰ ਤੱਕ ਗਏ, ਗੁਰੂ ਗੋਬਿੰਦ ਸਿੰਘ ਜੀ ਵੀ ਬੜੀ ਦੂਰ ਤੱਕ ਗਏ, ਨੰਦੇੜ ਤੋਂ ਲੈ ਕੇ ਪੰਜਾਬ, ਬਿਹਾਰ, ਪਟਨਾ, ਇਹ ਸਾਰਾ ਹੀ ਜੋ ਹੈਗਾ ਨਾ ਦੇਸ਼ ਸਾਡਾ, ਇਹ ਪੂਰਾ ਸਾਡੇ ਸਤਿਗੁਰਾਂ ਦੇ ਸਿਧਾਂਤ ਦੇ ਨਾਲ ਚੱਲਣਾ ਚਾਹੀਦਾ। ਕਿਉਂਕਿ ਆਮ ਪਬਲਿਕ ਕੋਲੋਂ ਜੇ ਤੁਸੀਂ ਗੁਰੂ ਸਿਧਾਂਤ ਦੀ ਗੱਲ ਕਰਦੇ ਹਾਂ, ਗੁਰਬਾਣੀ ਦੀ ਗੱਲ ਕਰਦੇ ਹਾਂ, ਸਾਰੇ ਉਸ ਦੀ ਇੱਕ ਮਨ ਇੱਕ ਚਿੱਤ ਹੋ ਕੇ ਉਹਨੂੰ ਨਾਲ ਸਹਿਮਤ ਹੁੰਦੇ ਆ, ਪਰ ਅਸੀਂ ਸ਼ਾਇਦ ਸਾਡੇ ਵਿੱਚ ਕਮੀਆਂ ਵੀ ਅਸੀਂ ਸਮਝਾਉਣ ਦੇ ਕਾਬਿਲ ਨਹੀਂ ਹੋਏ। ਸੋ ਦੋਸਤੋ, ਹਰ ਜਗ੍ਹਾ 'ਤੇ ਜੋ ਮਨੂਵਾਦ ਹੈ, ਹਰ ਜਗ੍ਹਾ 'ਤੇ ਲੋਕਾਂ ਨੂੰ ਪੀੜਦਾ ਹੈ। ਮੈਂ ਹੁਣ ਮੇਰੇ ਮਨ ਵਿੱਚ ਵਿਚਾਰ ਆਇਆ ਕਿ ਜੇ ਮਨੂਵਾਦ ਦਾ ਜੋ ਧਰਮ ਸੀਗਾ ਉਹ ਓਮ ਸ਼ਾਂਤੀ ਸ਼ਾਂਤੀ ਸ਼ਾਂਤੀ, ਇਸ ਤਰ੍ਹਾਂ ਚਲੋ ਠੀਕ ਆ, ਬਹੁਤ ਵਧੀਆ ਸ਼ਬਦ ਹੈ, ਸ਼ਾਂਤੀ ਸ਼ਾਂਤੀ ਰੱਖਣੀ ਚਾਹੀਦੀ ਹੈ,
ਪਰ ਜੇ ਹਰ ਜਗ੍ਹਾ 'ਤੇ ਸ਼ਾਂਤੀ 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 ਹੋਵੇ ਤਾਂ ਕੀ ਸਮੱਸਿਆ ਹੱਲ ਹੋ ਜਾਣਗੀਆਂ? ਬਿਲਕੁਲ ਨਹੀਂ ਹੋਣਗੀਆਂ, ਕਿਉਂਕਿ ਜੇ ਲੋਕ ਹੀ ਸ਼ਾਂਤ ਹੋ ਗਏ ਤਾਂ ਲੋਕ ਮੰਗਾਂ ਕਿੱਦਾਂ ਮੰਗਣਗੇ? ਲੋਕ ਆਪਣੇ ਦੁੱਖ ਕਿੱਦਾਂ ਆ ਕੇ ਸੜਕਾਂ 'ਤੇ ਦੱਸਣਗੇ ਸਰਕਾਰ ਦੇ ਉੱਤੇ, ਦਬਾਅ ਕਿੱਦਾਂ ਬਣਾਉਣਗੇ? ਸੋ ਦੋਸਤੋ, ਸਿੱਖ ਧਰਮ ਸਾਨੂੰ ਸੰਘਰਸ਼ ਕਰਨ ਲਈ ਦਾ ਰਸਤਾ ਦੱਸਦਾ ਸੀ, ਆਪਣੇ ਹੱਕਾਂ ਮੰਗਣ ਲਈ। ਸਾਡੇ ਸਿੱਖ ਧਰਮ ਦੇ ਬਾਨੀ, ਸਾਡੇ ਜੋ ਪੂਰੇ ਭਾਰਤ ਦੇ ਵਿੱਚ ਮਹਾਂਪੁਰਸ਼ ਪੈਦਾ ਹੋਏ, ਸਤਿਗੁਰੂ ਰਵਿਦਾਸ ਜੀ, ਕਬੀਰ ਜੀ, ਸਦਨਾ ਜੀ, ਭਗਤ ਧੰਨ, ਸਤਿਗੁਰੂ ਧੰਨਾ ਜੀ, ਬਾਬਾ ਫਰੀਦ ਜੀ, ਸਤਿਗੁਰੂ ਕਬੀਰ ਜੀ, ਗੁਰੂ ਨਾਨਕ ਸਾਹਿਬ ਅਤੇ ਸਤਿਗੁਰੂ ਨਾਨਕ ਦੇਵ ਜੀ ਤੋਂ ਬਾਅਦ ਸਾਡੇ 10 ਗੁਰੂ ਸਾਹਿਬਾਨ, ਇਹਨਾਂ ਨੇ ਸਾਰਿਆਂ ਨੇ ਹੀ ਇੱਕ ਸਿੱਖ ਧਰਮ ਚਲਾਇਆ। ਸਿੱਖ ਦਾ ਮਤਲਬ ਸਿੱਖਣਾ, ਕੋਈ ਅਲੱਗ ਕੌਮ ਨਹੀਂ ਵੀ ਬਣਾਤੀ, ਵੀ ਇੱਕ ਇੱਕ ਫਿਰਕਾ ਹੀ ਬਣਾਤਾ। ਜਿਹੜਾ ਵੀ ਜਿਹੜਾ ਉਹਨਾਂ ਦੇ ਸਕੂਲ ਵਿੱਚ, ਉਹਨਾਂ ਦੀ ਸੰਸਥਾ ਵਿੱਚ ਆਇਆ, ਉਹਨਾਂ ਤੋਂ ਸਿੱਖਣ ਲੱਗਿਆ। ਸਿੱਖਣਾ ਕੀ? ਜ਼ਿੰਦਗੀ ਦਾ ਢੰਗ ਸਿੱਖਣਾ, ਦੇਸ਼ ਨੂੰ ਚਲਾਉਣ ਦਾ ਢੰਗ ਸਿੱਖਣਾ, ਦੁਨੀਆ 'ਤੇ ਰਹਿਣ ਦਾ ਢੰਗ ਸਿੱਖਣਾ। ਸਿੱਖਣ ਦਾ ਮਤਲਬ ਇਹ ਆਪਣੀ ਇਸ ਵਾਤਾਵਰਣ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਕਿਸ ਤਰ੍ਹਾਂ ਬਣਾਉਣਾ ਹੈ, ਸਾਰਾ ਸਾਡੇ ਗੁਰੂ ਸਿਧਾਂਤ ਨੇ ਸਾਨੂੰ ਦੱਸਿਆ। ਜੋ ਅਸੀਂ ਇਹਨੂੰ ਸਿੱਖਾਂਗੇ ਤਾਂ ਹੀ ਅਸੀਂ ਸਿੱਖ ਬਣਾਂਗੇ। ਇੱਕ ਮੰਨ ਲੈਣਾ ਕਿ ਮੈਂ ਸਿੱਖਦਾ, ਮੈਂ ਸਿੱਖਾਂ ਦੇ ਘਰ ਜਨਮ ਲਿਆ, ਅਤੇ ਉਹ ਸਿੱਖ ਨਹੀਂ ਹੁੰਦਾ। ਅਤੇ ਜੋ ਸਿੱਖਦਾ ਹੈ, ਗੁਰੂ ਦੇ ਗੱਲਾਂ ਨੂੰ ਸਿੱਖਦਾ ਹੈ, ਗੁਰੂ ਦੇ ਉਪਦੇਸ਼ਾਂ ਨੂੰ ਸਿੱਖਦਾ ਹੈ, ਉਹ ਸਿੱਖ ਹੁੰਦਾ। ਆਪਾਂ ਐਸੇ ਸਿੱਖ ਬਣੀਏ, ਆਪਾਂ ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਲੋੜਵੰਦ ਲੋਕ ਬੈਠੇ ਆ, ਦੱਬੇ ਕੁਚਲੇ ਬੈਠੇ ਆ, ਜਿਹੜੇ ਅੱਖਾਂ ਵਿੱਚ ਕੀ ਵੋਟਾਂ ਪਾਈ ਜਾਂਦੇ ਆ ਧਰਮਾਂ ਦੇ ਨਾਂ 'ਤੇ, ਪੰਥਾਂ ਦੇ ਨਾਂ 'ਤੇ, ਉਹ ਵੀ ਗੱਲ ਗਲਤ ਆ। ਆਪਾਂ ਉਸੇ ਸਿੱਖ ਬਣਾਉਣਾ ਜਿਹੜਾ ਪਿਓਰ ਗੁਰਬਾਣੀ ਦੀ ਗੱਲ ਕਰਦਾ ਹੋਵੇ, ਫਿਰ ਗੁਰੂਆਂ ਦੇ ਸਿਧਾਂਤ ਨੂੰ ਪੂਰੇ ਭਾਰਤ ਵਿੱਚ ਲਾਗੂ ਕਰਨਾ ਚਾਹੁੰਦਾ ਹੋਵੇ। ਐਸੇ ਲੋਕ ਜੋ ਸਾਡੇ ਲੋਕਾਂ ਦੀਆਂ ਸਮੱਸਿਆ ਨੂੰ ਸੁਣ ਕੇ ਉਹਦਾ ਹੱਲ ਕਰਨ ਦਾ ਯਤਨ ਕਰੇ, ਐਸੇ ਗੁਰਸਿੱਖ ਨੂੰ ਅਸੀਂ ਵੋਟ ਪਾਉਣੀ ਹੈ। ਕਈ ਵਾਰੀ ਪਹਿਰਾਵਾ ਦੇਖ ਕੇ ਅੰਦਰੋਂ ਕੋਈ ਹੋਰ ਹੈ, ਦਿਲ ਵਿੱਚ ਕੁਝ ਹੋਰ ਬੈਠਾ ਹੈ, ਲੇਕਿਨ ਗੁਰਸਿੱਖੀ ਉਹਦੇ ਨੇੜੇ ਨਹੀਂ ਹੈ, ਪਰ ਦਿੱਖ ਸਿੱਖਾਂ ਵਾਲੀ ਹੈ। ਅਸੀਂ ਉਹਨੂੰ ਦੇਖ ਕੇ ਵੀ ਆਪਣੇ ਜਜ਼ਬਾਤੀ ਨਹੀਂ ਹੋਣਾ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪ ਪੜ੍ਹੋ, ਆਪੇ ਉਹਨੂੰ ਸਮਝੋ, ਉਹਦੀ ਸਟੀਕ ਨੂੰ ਪੜ੍ਹੋ, ਫਿਰ ਸਾਨੂੰ ਸਮਝ ਲੱਗਦੀ ਹੈ। ਗੁਰੂ ਸਿੱਖਾਂ ਦੇ ਇਤਿਹਾਸ ਨੂੰ ਵੀ ਪੜ੍ਹੋ ਵੀ ਕਿਸ ਤਰ੍ਹਾਂ ਦਾ, ਫਿਰ ਪੂਰੇ ਭਾਰਤ ਦੇ ਪੁਰਾਣੇ ਇਤਿਹਾਸ ਨੂੰ ਵੀ ਪੜ੍ਹੋ, ਕਿੱਦਾਂ ਕਿੱਦਾਂ ਸਾਡੇ ਦੇ ਉੱਤੇ ਮਾਨਸਿਕ ਗੁਲਾਮੀਆਂ ਥੋਪੀਆਂ ਜਾ ਰਹੀਆਂ ਨੇ, ਅਸੀਂ ਕਿਸ ਤਰ੍ਹਾਂ ਇਹ ਤੋਂ ਆਜ਼ਾਦ ਹੋ ਕੇ ਇੱਕ ਗੁਰਸਿੱਖ ਸਿੱਖਕ ਸਿੱਖ ਦਾ ਮਤਲਬ ਸਿੱਖਣਾ ਹੁੰਦਾ, ਵੀ ਉਸ ਤਰ੍ਹਾਂ ਦੇ ਸਿੱਖ ਬਣ ਕੇ ਅਸੀਂ ਅੱਗੇ ਵਧੀਏ, ਭਾਰਤ ਨੂੰ ਅਸੀਂ ਅਗਵਾਈ ਦੇਈਏ ਵੀ ਅਸੀਂ ਕਿਸ ਤਰ੍ਹਾਂ ਦਾ ਭਾਰਤ ਚਲਾਉਣਾ ਹੈ। ਸੋ ਦੋਸਤੋ, ਜੋ ਪਹਿਲਾਂ ਹੋ ਗਿਆ ਉਸ ਨੂੰ ਅਸੀਂ ਭੁੱਲਣਾ ਭੁੱਲ ਤਾਂ ਨਹੀਂ ਸਕਦੇ, ਪਰ ਉੱਥੋਂ ਅਸੀਂ ਸਿੱਖ ਸਕਦੇ ਹਾਂ ਜ਼ਰੂਰ। ਸਿੱਖ ਦਾ ਮਤਲਬ ਸਿੱਖਣਾ ਹੀ ਹੁੰਦਾ। ਅਸੀਂ ਪਿਛਲੀਆਂ ਜੋ ਸਾਡੇ 'ਤੇ ਘਟਨਾਵਾਂ ਵਾਪਰੀਆਂ, ਸਾਡੇ 'ਤੇ ਕਹਿਰ ਵਾਪਰੇ, ਉਹ ਤੋਂ ਵੀ ਅਸੀਂ ਸਿੱਖਣਾ ਹੈ, ਕਿਉਂਕਿ ਜੋ ਸਾਡੇ ਸਿਧਾਂਤ ਦਾ ਵਿਰੋਧੀ ਹੁੰਦਾ ਨਾ, ਸਿੱਖ ਸਿਧਾਂਤ ਦਾ ਵਿਰੋਧੀ, ਸਾਡੇ ਗੁਰੂ ਸਿਧਾਂਤ ਦਾ ਵਿਰੋਧੀ, ਉਹਨਾਂ ਨੇ ਵੀ ਸੰਘਰਸ਼ ਕੀਤਾ ਸੀ, ਅਸੀਂ ਵੀ ਉਹਨਾਂ ਨੂੰ ਸੰਘਰਸ਼ ਕਰਕੇ ਹਰਾਉਣਾ, ਨਾ ਕਿ ਅਸੀਂ ਉਹਨਾਂ ਦੇ ਅਸੀਂ ਇਸ ਦਾ ਕਤਲ ਕਰਨਾ ਹੈ। ਕੋਈ ਲੋਕਤੰਤਰ ਦਾ ਸਿਧਾਂਤ ਹੈ, ਇਸ ਸਿਧਾਂਤ ਨੂੰ ਅਸੀਂ ਲਾਗੂ ਕਰਾਂਗੇ ਤਾਂ ਜਿਹੜਾ ਝੂਠ ਹੈ ਉਹ ਆਪਣੇ ਆਪ ਦੂਰ ਹਟਦਾ ਜਾਏਗਾ, ਸੱਚ ਦਾ ਸੂਰਜ ਉਹਨੂੰ ਚੜ੍ਹਨ ਤੋਂ ਕੋਈ ਰੋਕ ਨਹੀਂ ਸਕਦਾ। ਸਾਡੇ ਕੋਲ ਸੱਚ ਹੈ ਤਾਂ ਸਾਨੂੰ ਸੱਚ ਦਾ ਝੰਡਾ ਬੁਲੰਦ ਕਰਨਾ ਚਾਹੀਦਾ, ਆਪਾਂ ਸਾਰੇ ਇਕੱਠੇ ਹੋ ਕੇ। ਜੋ ਜਾਤਾਂ ਪਾਤਾਂ ਦੀਆਂ ਨਫ਼ਰਤਾਂ, ਇਹ ਵੀ ਦੁਬਾਰਾ ਸਾਨੂੰ ਪਹਿਲਾਂ ਢਾਉਣੀਆਂ ਪੈਣਗੀਆਂ ਕਿ ਜਾਤਾਂ ਲੈ ਕੇ ਅਸੀਂ, ਜੋ ਜਾਤੀਵਾਦੀ ਬੰਦਾ ਨਾ ਉਹ ਕਿਸੇ ਵੀ ਧਰਮ ਦੇ ਵਿੱਚ, ਕਿਸੇ ਵੀ ਕੌਮ ਦੇ ਵਿੱਚ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ, ਜਿਹੜਾ ਦੂਜੀ ਜਾਤ ਨੂੰ ਨਫ਼ਰਤ ਕਰਦਾ ਜਾਂ ਨੀਵੀਂ ਜਾਤ ਸਮਝਦਾ। ਹੁਣ ਪੰਜਾਬ ਦੇ ਵਿੱਚ ਇੱਕ ਨਵਾਂ ਹੀ ਸੋਸ਼ਲ ਮੀਡੀਆ 'ਤੇ ਦੇਖਣ ਨੂੰ ਮਿਲਦਾ ਕਿ ਕੁਝ ਜੱਟ ਸਿੱਖਾਂ ਦੀਆਂ ਪੰਚਾਇਤਾਂ, ਜੋ ਘੱਟ ਪੜ੍ਹੇ ਲਿਖੇ ਵਿਚਾਰੇ ਲੋਕ ਹਨ, ਉਹ ਇਕੱਠੇ ਹੋ ਕੇ ਮਜ਼ਦੂਰਾਂ ਦੇ ਵਿਰੁੱਧ ਮਤੇ ਲਿਖੀ ਜਾਂਦੇ ਆ। ਉਹ ਐਸੇ ਮਤੇ ਲਿਖੀ ਜਾਂਦੇ ਆ ਵੀ 70 ਰੁਪਏ ਕਿਲੋ ਦੁੱਧ ਦੇਵਾਂਗੇ, ਫਲਾਨਾ ਦਾ ਇੱਦਾਂ ਕਰਾਂਗੇ, ਕਿੱਦਾਂ ਦੀਆਂ ਗੱਲਾਂ ਕਰਦੇ ਹਨ। ਉਹ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਭਾਈ ਸਾਹਿਬ, ਸਾਨੂੰ ਸਾਡੀ ਸਿੱਖੀ ਸਿਧਾਂਤ ਇਹ ਗੱਲ ਨਹੀਂ ਕਹਿੰਦਾ, ਸਾਨੂੰ ਸਿੱਖੀ ਸਿਧਾਂਤ ਸਿੱਖਣ ਲਈ ਕਹਿੰਦਾ। ਇਸ ਲਈ ਸਿੱਖਣ ਲਈ ਪਹਿਲਾਂ ਤਾਂ ਸਾਨੂੰ ਲੇਬਰ ਐਕਟ ਪੜ੍ਹਨਾ ਪਏਗਾ, ਅਤੇ ਸਿੱਖਣ ਲਈ ਸਾਨੂੰ ਪੰਚਾਇਤੀ ਐਕਟ ਵੀ ਪੜ੍ਹਨਾ ਪਏਗਾ, ਅਤੇ ਸਾਨੂੰ ਸਿੱਖਣ ਦੀ ਤਾਂ ਰੋਕ ਹੀ ਨਹੀਂ, ਜਿੱਥੋਂ ਮਰਜ਼ੀ ਸਿੱਖੋ। ਸਿੱਖ ਦਾ ਮਤਲਬ ਸਿੱਖਣਾ ਤਾਂ ਹਰ ਜਗ੍ਹਾ 'ਤੇ ਸਿੱਖਦੇ ਜਾਣਾ ਹੈ, ਅਤੇ ਕਿਤਾਬਾਂ ਪੜ੍ਹ ਕੇ ਅਸੀਂ ਕਾਨੂੰਨ ਦੀਆਂ ਕਿਤਾਬਾਂ ਵੀ ਪੜ੍ਹਨੀਆਂ, ਸਾਨੂੰ ਸੰਵਿਧਾਨਕ ਹੱਕ ਪੂਰੇ ਮਿਲੇ ਹਨ। ਕਿੱਡੀ ਵੱਡੀ ਗੱਲ ਆ, ਸਾਡੇ ਸੰਵਿਧਾਨ ਦੇ ਵਿੱਚ ਕੇਵਲ ਅਤੇ ਕੇਵਲ ਸਿੱਖਾਂ ਨੂੰ 3 ਫੁੱਟੀ ਕਿਰਪਾਨ ਪਾਉਣ ਦਾ ਅਧਿਕਾਰ ਹੈ, ਕੋਲ ਰੱਖਣ ਦਾ ਅਧਿਕਾਰ ਹੈ।
ਕੋਈ ਸਿੱਖ ਕਿਰਪਾਨ ਆਪਣੇ ਪਹਿਨ ਕੇ ਜਾਂਦਾ ਹੈ, ਕੋਈ ਵੀ ਉੱਤੇ ਕਾਨੂੰਨੀ ਕਾਰਵਾਈ ਨਹੀਂ ਕਿਉਂ ਕਰ ਸਕਦਾ ਵੀ ਤੂੰ ਕਿਉਂ ਹਥਿਆਰ ਚੁੱਕਿਆ। ਸੋ ਦੋਸਤੋ, ਇਹ ਇੱਕ ਵੱਡੇ ਮਾਣ ਵਾਲੀ ਗੱਲ ਹੈ। ਸੰਵਿਧਾਨ ਲਿਖਣ ਵਾਲੇ ਨੂੰ ਪਤਾ ਸੀ ਵੀ ਸਿੱਖ ਕੌਮ ਮਹਾਨ ਕੌਮ ਹੈ, ਜੇ ਕਿਰਪਾਨ ਕੋਲ ਰੱਖੇਗੀ ਤਾਂ ਇਹ ਜਬਰ ਜ਼ੁਲਮ ਦੇ ਵਿਰੁੱਧ ਤਾਂ ਕਿਰਪਾਨ ਚੱਕਦਾ ਹੈ, ਕਿਸੇ ਨਰਹੱਥੇ ਦੇ ਉੱਤੇ ਵਾਰ ਨਹੀਂ ਕਰਦਾ, ਬੜੀ ਮਹਾਨ ਕੌਮ ਹੈ। ਇਸੇ ਕਰਕੇ ਸਿੱਖ ਗੁਰਸਿੱਖਾਂ ਦੀ ਨਿਵਾਜੀ ਹੋਈ ਕੌਮ ਹੈ, ਇਹਨੂੰ ਸਦਾ ਲਈ ਅਸੀਂ ਸਲਾਮ ਪ੍ਰਣਾਮ ਕਰਦੇ ਹਾਂ। ਇਹ ਸਾਡੇ ਯੋਧੇ ਅਤੇ ਸਾਡੇ ਸਿੱਖੀ ਭਾਰਤ ਦੇ ਉੱਤੇ ਸਾਡੇ ਮਾਣ ਵਾਲੀ ਗੱਲ ਹੈ ਕਿ ਸਾਡੇ ਨਾਲ ਵਿੱਚ ਸਾਡੀ ਸਿੱਖ ਲਹਿਰ ਚੱਲਦੀ ਹੈ। ਸੋ ਦੋਸਤੋ, ਆਓ ਆਪਾਂ ਪਿਛਲੀਆਂ ਘਟਨਾਵਾਂ ਤੋਂ ਸਬਕ ਲੈਂਦੇ ਹੋਏ ਅੱਗੇ ਵਧੀਏ, ਸਾਡੇ ਬੱਚੇ ਅੱਗੇ ਪੜ੍ਹਨ, ਤਰੱਕੀਆਂ ਕਰਨ, ਅਤੇ ਜੋ ਸਾਡੇ ਉੱਤੇ ਮਾਨਸਿਕ ਗੁਲਾਮੀਆਂ ਸਾਡੀ ਥੋਪ ਕੇ ਜੋ ਲੋਕ ਰਾਜ ਕਰਦੇ ਹਨ, ਬੇਈਮਾਨ ਕਰਪਟ ਕਰਪਸ਼ਨਾਂ ਹੁੰਦੀਆਂ ਹਨ, ਵੱਡੇ ਵੱਡੇ ਘਪਲੇ ਹੁੰਦੇ ਹਨ, ਫਿਰ ਘਪਲੇ ਦਬਾਏ ਜਾਂਦੇ ਹਨ, ਕਿਸੇ ਦੇ ਕੋਈ ਵੀ ਘਪਲੇ ਵਾਲੇ 'ਤੇ ਅੱਜ ਕਾਰਵਾਈ ਨਹੀਂ ਹੋਈ। ਸਾਡੇ ਮੈਂ ਕਹਿੰਦਾ ਹੁੰਦਾ ਵੀ ਸਾਡੇ ਹਰਿਮੰਦਰ ਸਾਹਿਬ 'ਤੇ ਫੌਜ ਦਾ ਅਟੈਕ ਹੋ ਗਿਆ, ਠੀਕ ਆ, ਤੁਹਾਨੂੰ ਲੱਗਿਆ ਵੀ ਉੱਥੇ ਕੋਈ ਗੈਰ ਕਾਨੂੰਨੀ ਹਥਿਆਰ ਜਮ੍ਹਾਂ ਹੋਏ ਹੋਏ ਆ, ਪਰ ਜਿੱਥੇ ਹਥਿਆਰ ਬਣਦੇ ਹਨ ਯੂਪੀ ਦੇ ਵਿੱਚ, ਕਿਤੇ ਉੱਥੇ ਅਟੈਕ ਫੌਜ ਦਾ ਹੋਇਆ, ਜਾਂ ਜਿਹੜੇ ਹੁਣ ਵੱਡੇ ਵੱਡੇ ਘਪਲੇ ਕਰਦੇ ਆ ਉੱਥੇ ਕੋਈ ਅਟੈਕ ਹੋਇਆ। ਆ ਸਾਡੇ ਅਯੋਧਿਆ ਦੇ ਵਿੱਚ ਬਾਬਰੀ ਮਸਜਿਦ ਕਹਿ ਕੇ ਜੋ ਢਾਈ ਗਈ ਆ, ਉਹ ਬਾਬਰੀ ਬੋਧ ਮੱਠ ਆ, ਉਹਦੇ ਵਿੱਚ ਜੋ ਹੁਣ ਖੁਦਾਈ ਹੁੰਦੀ ਆ, ਉੱਥੇ ਤਾਂ ਬੁੱਧ ਭਗਵਾਨ ਬੁੱਧ ਦੀਆਂ ਮੂਰਤੀਆਂ ਨਿਕਲਦੀਆਂ, ਅਤੇ ਉੱਥੇ ਫੌਜ ਨੇ ਜਾ ਕੇ ਦੇਖਿਆ ਸਜਿਆਈ ਵੀ ਉੱਥੇ ਕੀ ਨਿਕਲਦਾ ਅਤੇ ਹੁਣ ਕੀ ਬਣਾਇਆ ਜਾ ਰਿਹਾ, ਕਿੰਨੇ ਲੋਕ ਉੱਥੇ ਮਰਵਾ ਤੇ, ਇੱਕ ਕਾਲਪਨਿਕ ਕਹਾਣੀ ਦੇ ਮਗਰ ਲੱਗ ਕੇ ਵੀ ਉੱਥੇ ਕੀ ਰਾਮ ਚੰਦਰ ਦਾ ਜਨਮ ਹੋਇਆ, ਜਦਕਿ ਭਾਰਤ ਦੇ ਕਿਸੇ ਵੀ ਇਤਿਹਾਸ ਦੇ ਨਾਲ ਕਹਾਣੀ ਮੇਲ ਹੀ ਨਹੀਂ ਖਾਂਦੀ ਵੀ ਕਿਤੇ ਇੱਥੇ ਬਾਂਦਰ ਬੋਲਣ ਵਾਲੇ ਜਾਂ ਉੱਡਣ ਵਾਲੇ ਬਾਂਦਰ ਸੀਗੇ, ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਹੈ ਨਹੀਂ ਸੀ। ਇਹ ਸਾਰੀ ਕਾਲਪਨਿਕ ਕਹਾਣੀ ਇੱਕ ਰਾਜਨੀਤਿਕ ਸਾਜਿਸ਼ ਤਹਿਤ ਸਾਡਾ ਅਤੇ ਭਾਰਤ 'ਤੇ ਮੜੀ ਹੋਈ ਆ। ਜਦੋਂ ਅਸੀਂ ਇਹ ਜਾਗਰਤੀ ਲੈ ਕੇ ਭਾਰਤ ਦੇ ਵਿੱਚ ਕੋਨੇ ਕੋਨੇ 'ਚ ਜਾਵਾਂਗੇ, ਬਹੁਤ ਸਾਰੇ ਸ਼ੂਦਰ ਲੋਕ ਜੋ ਦੱਬੇ ਹੋਏ ਆ, ਜਿਨ੍ਹਾਂ ਨੂੰ ਅੱਜ ਵੀ ਘੋੜੇ 'ਤੇ ਚੜ੍ਹਨ ਦਾ ਅਧਿਕਾਰ ਨਹੀਂ, ਉਹ ਸਿੱਖ ਧਰਮ ਦਾ ਜੋ ਨਾਲ ਜੁੜਨਗੇ, ਕਿਉਂਕਿ ਬਹੁਤ ਸਾਰੇ ਗਰੀਬ ਲੋਕ ਅੱਜ ਵੀ ਬਾਹਰੋਂ ਆਏ ਈਸਾਈ ਧਰਮ ਨਾਲ ਜੁੜਦੇ ਆ, ਤਾਂ ਈਸਾਈ ਧਰਮ ਦੇ ਵਿੱਚ ਲੋਕਾਂ ਨੂੰ ਸਾਹ ਲੈਣਾ ਸੌਖਾ ਲੱਗਦਾ ਵੀ ਥੋੜ੍ਹੇ ਬਹੁਤੇ ਅਧਿਕਾਰਾਂ ਦੀ ਗੱਲ ਕਰਦੇ ਆ, ਅਤੇ ਉਹ ਇਲਾਜ ਦੀ ਵੀ ਗੱਲ ਕਰਦੇ ਆ, ਪੜ੍ਹਾਈ ਸਿੱਖਿਆ ਦੀ ਵੀ ਗੱਲ ਕਰਦੇ ਆ ਕਿ ਅਸੀਂ ਸਿੱਖ ਹੋ ਕੇ ਅਸੀਂ ਇਹ ਉਹ ਇਸਾਈਆਂ ਵਾਲਾ ਕੰਮ ਆਪਾਂ ਨਹੀਂ ਕਰ ਸਕਦੇ, ਸਾਡਾ ਮਹਾਨ ਕੌਮ ਧਰਮ ਆ, ਸਾਡੇ ਕੋਲ ਸੱਚ ਹੈ, ਇਸ ਨੂੰ ਲੈ ਕੇ ਭਾਰਤ ਦੇ ਇਕੱਲੇ ਇਕੱਲੇ ਗਰੀਬ ਤੋਂ ਗਰੀਬ ਘਰ ਦੇ ਵਿੱਚ ਜਾਈਏ, ਉਹ ਗਰੀਬਾਂ ਨੂੰ ਵੀ ਆਪਣੇ ਹੱਕਾਂ ਦਾ ਪਤਾ ਲੱਗੇ ਵੀ ਸਿੱਖ ਧਰਮ ਕੀ ਹੈ। ਸਿੱਖ ਲੰਗਰ, ਸਿੱਖ ਧਰਮ ਵਾਲੇ ਲੰਗਰ ਲੈ ਕੇ ਤਾਂ ਪਹੁੰਚ ਜਾਂਦੇ ਆ ਹਰ ਜਗ੍ਹਾ 'ਤੇ, ਲੋਕ ਸਿਫਤਾਂ ਵੀ ਕਰਦੇ ਆ, ਹੁਣ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ, ਸਾਡੇ ਅਮੈਰੀਕਾ ਦੇ ਪ੍ਰਧਾਨ ਮੰਤਰੀ ਨੇ, ਪੂਰੇ ਵਰਲਡ ਦੇ ਮੀਡੀਆ ਨੇ ਸਿੱਖਾਂ ਦੀ ਇੱਕ ਸਿਫਤ ਕੀਤੀ ਕਿ ਸਿੱਖ ਕਰੋਨਾ ਵਾਇਰਸ ਦੌਰਾਨ ਇਹਨਾਂ ਨੇ ਲੰਗਰ ਕਿਸੇ ਨੂੰ ਮੁੱਕਣ ਨਹੀਂ ਦਿੱਤਾ, ਹਰ ਜਗ੍ਹਾ 'ਤੇ ਲੰਗਰ ਲੈ ਕੇ ਪਹੁੰਚ ਜਾਂਦੇ ਹਨ। ਮੈਂ ਸਲਿਊਟ ਕਰਦਾ ਰਵੀ ਸਿੰਘ ਜੀ ਖਾਲਸਾ ਜੋ ਖਾਲਸਾ ਏਡ ਚਲਾ ਰਹੇ ਨੇ, ਤੋ ਬਿਨਾਂ ਕਿਸੇ ਬਿਆਨ ਦਿੱਤੇ ਬਿਨਾਂ ਕੁਛ ਬੋਲੇ ਉਹ ਸੇਵਾ ਕਰੀ ਜਾਂਦੇ ਨੇ ਲੰਗਰਾਂ ਦੀ, ਉਹਨੂੰ ਸਲੂਟ ਕਰਦਾ, ਪਰ ਇਸੇ ਤਰ੍ਹਾਂ ਇੱਕ ਬੇਨਤੀ ਵੀ ਕਰਦਾ ਕਿ ਸਿੱਖੀ ਸਿਧਾਂਤ ਨੂੰ ਲੈ ਕੇ ਨਾਲ ਉੱਥੇ ਉਹ ਫਲਸਫਾ ਵੀ ਲੈ ਕੇ ਜਾਣ ਸਿੱਖੀ ਦਾ, ਵੀ ਉਹ ਕਿਸ ਤਰ੍ਹਾਂ ਲੋਕਾਂ ਨੂੰ ਬਰਾਬਰਤਾ ਦੀ ਇੱਕ ਅਧਿਕਾਰ ਦਿੰਦਾ ਸਿੱਖ ਪੰਥ, ਅਤੇ ਇਹਦੇ ਵਿੱਚ ਕਿੱਡਾ ਕਿੰਨੇ ਕਿੰਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੱਡੇ ਕਿੱਡੇ ਭਗਤਾਂ ਦੀਆਂ ਕਿੱਡੇ ਕਿੱਡੇ ਮਹਾਂਪੁਰਸ਼ਾਂ ਦੀਆਂ ਬਾਣੀਆਂ ਸਾਡੀਆਂ ਸਮੋਈਆਂ ਹੋਈਆਂ ਹਨ, ਇਹ ਸਾਨੂੰ ਬਰਾਬਰਤਾ ਦਾ ਅਧਿਕਾਰ ਦਿੰਦੀਆਂ ਹਨ। ਸੋ ਇਹ ਲੈ ਕੇ ਆਪਾਂ ਕਰ ਜਾਈਏ। ਸੋ ਦੋਸਤੋ, ਆਓ ਆਪਾਂ ਪਿਛਲੀਆਂ ਘਟਨਾਵਾਂ ਨੂੰ ਤੋਂ ਸਬਕ ਲੈ ਕੇ ਆਪਾਂ ਅੱਗੇ ਪੂਰੇ ਭਾਰਤ ਨੂੰ ਰਸ਼ਨਾਉਣ ਲਈ ਚੱਲੀਏ, ਪੂਰੇ ਭਾਰਤ ਨੂੰ ਮਾਨਸਿਕ ਗੁਲਾਮੀ 'ਚੋਂ ਕੱਢੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।